मैं थोनू दस देना, तुम करना नहीं यकीन, तुम यकीन नहीं करते, जिन्ना मर्जी कह दा मैं, ठीक है जी, तुम यकीन नहीं करते कि यदि एवरेज 25 की है। इन्नी गड्डी एवरेज तो मेरे वाली दी है जिन्नी, ठीक है जी, आई टेन जिन्नी ये देती है। कदे कदे तो जी करे बी एम डब्ल्यू ही ले ली जी। गड्डी है कोई डीलर की कार नहीं, घरें खड़ी कार है, परसनली बई चला रहा कार, ठीक है जी। लो जी दोस्तों, अज आप खड़े लुधियाने शहर च बई जी, आ गड्डी हैगी अपने लिए वैसे सेल दे उपर, BMW 320D, ठीक है जी, बई सैट करके ला रहा गड्डी, लुधियाने का नंबर है ओरिजिनल, तो पहले ना की कार है, ठीक है जी। सारी कंपनी रिकॉर्ड के चली हुई है, फुल इंश्योरेंस है गड्डी के विच, ते सब तो बड़ी गल, ठीक है जी, मैं थोनू दस देना, तुम करना नहीं यकीन, तुम यकीन नहीं करते, जिन्ना मर्जी कह दा मैं, ठीक है जी, तुम यकीन नहीं करते कि यदि एवरेज 25 की है, ठीक है जी, 25 की एवरेज दिंदी है। मैं पहला भी एक बार राजपुरे थोनू ऐसी कार दिखाई थी, वो भाई ने भी, ठीक है, 320D की एवरेज दसी थी कि 25 की एवरेज है, यदि भी 25 की एवरेज है, ठीक है जी। पूरी वधिया कार हैगी, पहले ना दी 13/14, ठीक है जी, फुल इंश्योरेंस के नाल आपां नूं कार मिल रही, अलाए देख रहे, अलाए पूरे वधिया ने, कार के टायरों की कंडीशन पूरी वधिया पी आ, बाकी बॉडी लाइन की आलमोट सारी ओरिजिनल है, कल्ले बंपरां नूं छड्ड के, ठीक है जी, कल्ले बंपरां नूं छड्ड के थोनू जो भी तुसीं परचेज कर रहे हो फुल साल का इंश्योरेंस थोनू मिलेगा, ठीक है, फुल साल का, पूरे साल का। योकोहामा के टायर ने, कोई सस्ते टायर नहीं है, ठीक है जी, टायरों की कीमत भी बहुत पा कहती महंगी हैगी, ठीक है जी। तो एक बार बैक साइड तो आप दिखा दिए कार, बैक साइड देख रहे आप, बैक साइड भी पूरी वधिया। तो हुण जिहड़ी मेन गल करिए भाई जी, 0065 पेड नंबर कार दे विच जिहड़ा लग्या होया, ठीक है जी, PB10DS0065 BMW, इधरली साइड देख रहे हैं, बाकी आल सारी कार, ठीक है, ऑल कार स्क्रैचलैस आ गई, किसी पक्षों थोनू यह नहीं है भी कुछ करवाना, एक कभी आप डीजल पवाना तो कार चलानी है। हुण आपां अंदर की गलबात करांगे, ठीक है जी, अंदरला जिहड़ा इंटीरियर आ थोनू इंटीरियर दिखावांगे, इंटीरियर की कंडीशन देखो थोड़े सामने भाई जी, फुल लैदर का इंटीरियर है, चाबी थोड़े सामने है। तो फिर हम चली की गलबात करा, अगर मैं चली है 97,000, वह भी रिकॉर्ड के नाल, सारिया A to Z सर्विस आ कंपनी चो हुई हुई हैं, ठीक है भाई जी। देख रहे आप अंदरों इंटीरियर, इंटीरियर पूरा सोहना गा, किसी पासों कुछ कराने की लड़ नहीं भाई जी, जो कहना भाई जी लग्जरी फील चाहिए सस्ते रेटा के, पूरा रेट थोड़ा ऐसा मिलेगा, ठीक है जी, ਉਹ ਕਹਿੰਦਾ ਪਿਆ ਵੀ ਰੇਟ ਮਿਲੇਗਾ ਐਸਾ ਵਸੂਲ ਹੋ ਜਾਏਗਾ ਪੈਸਾ, ਉਹ ਵਾਲਾ ਕੰਮ ਤੁਹਾਡੇ ਨਾਲ ਹੋਊਗਾ। ਬੈਕ ਸਾਈਡ ਤੋਂ ਸਾਰੀ ਗੁਰਪ੍ਰੀਤ ਨੇ ਦਿਖਾ ਦੀ, ਠੀਕ ਹੈ ਬਾਈ ਜੀ, ਪੂਰੀ ਵਧੀਆ, ਪੂਰੀ ਵਧੀਆ ਕਾਰ ਹੈਗੀ, A to Z ਆਪਾਂ ਕਹਿ ਦਈਏ ਬਾਈ ਜੀ, ਨਵੀਂ ਵਰਗੀ ਕਾਰ। ਅਤੇ ਹੁਣ ਬੂਟ ਸਪੇਸ ਵੀ ਆਪਾਂ ਦਿਖਾ ਦਈਏ, ਲਓ ਜੀ ਬੂਟ ਸਪੇਸ ਵੀ ਆਪਦੇ ਆਪ ਇੱਥੋਂ ਰਿਮੋਟ ਤੋਂ ਖੁੱਲ੍ਹ ਜਾਂਦੀ ਹੈਗੀ, ਬੈਕ ਸਾਈਡ ਦੇਖ ਰਹੇ ਆਪਾਂ, ਠੀਕ ਹੈ ਜੀ, ਦੇਖੋ ਸਪੇਸ ਵਗੈਰਾ ਪੂਰੀ ਰੱਖਣ ਵਾਸਤੇ, ਕੋਈ ਵੀ ਸਮਾਨ ਅਗਰ ਆਪਾਂ ਰੱਖਣਾ ਗਾ, ਠੀਕ ਹੈ ਬਾਈ ਜੀ, ਲਓ ਜੀ, ਠੀਕ ਹੈ ਜੀ, ਪੂਰੀ ਸਾਫ਼ ਸੁਥਰੀ, ਆ ਦੇਖੋ ਕੋਈ ਰਸਟਿੰਗ ਵਸਟਿੰਗ ਕਿਸੇ ਪਾਸੋਂ ਨਹੀਂ, ਵੀ ਵਧੀਆ ਕਾਰ ਹੈਗੀ, ਚਾਲ ਚਲਾ ਬਾਈ ਸੋਹਣੀ ਆ। ਸਮਾਨ ਵਗੈਰਾ ਰੱਖਣਾ, ਸਮਾਨ ਵਗੈਰਾ ਪੂਰਾ ਰੱਖਿਆ ਜਾਊਗਾ। ਜਿਹੜੀ ਮੇਨ ਗੱਲ ਬਾਈ ਜੀ, ਐਵਰੇਜ ਦੀ ਧਿਆਨ ਰੱਖਿਓ, ਐਵਰੇਜ ਦਊਗਾ 25 ਦੀ ਤੁਹਾਨੂੰ, ਠੀਕ ਹੈ ਜੀ। ਹੁਣ ਆ ਗਿਆ ਫਰੰਟ ਬੋਨਟ ਦੀ ਗੱਲਬਾਤ, ਠੀਕ ਹੈ ਜੀ, ਇੰਨੀ ਗੱਡੀ ਐਵਰੇਜ ਤਾਂ ਮੇਰੇ ਵਾਲੀ ਦਿੰਦੀ ਹੈਗੀ ਜਿੰਨੀ, ਠੀਕ ਹੈ ਜੀ, ਆਈ ਟੈਨ ਜਿੰਨੀ ਇਹ ਦੇ ਦਿੰਦੀ ਹੈਗੀ, ਕਦੇ ਕਦੇ ਤਾਂ ਜੀ ਕਰਿਆ ਉਹਦਾ BMW ਹੀ ਲੈ ਲਈਏ, ਠੀਕ ਹੈ ਜੀ। ਬੋਨਟ ਵੀ ਪੂਰਾ ਵੱਡਾ, ਲਓ ਜੀ ਦੇਖੋ ਬਾਈ, ਪੂਰੀ ਸਾਫ਼ ਸੁਥਰੀ ਬਾਈ ਜੀ, ਹਰੇਕ ਚੀਜ਼ ਇਕੱਲਾ ਇਕੱਲਾ ਪਾਰਟਸ ਗੱਡੀ ਦਾ, ਠੀਕ ਹੈ ਜੀ, ਨਾਲ ਦਾ ਸਰਵਿਸ ਡਨ ਹੈ, ਇੰਸ਼ੋਰੈਂਸ ਡਨ ਹੈ, ਟਾਇਰ ਓਕੇ, ਸਾਰਾ ਕੁਛ ਪੂਰਾ ਓਕੇ ਆ। ਦੇਖੋ ਜੀ ਪੂਰੀ ਫਰੰਟ ਸੀਲਿੰਗ ਸਹੀ ਹੈ ਜੀ, ਇਹ ਵੀ ਸਾਰੀ ਨਾਲ ਦੀ ਹੈਗੀ, ਫੁੱਲ ਓਰਿਜਨਲ ਆ। ਦੇਖੋ ਆਪਾਂ ਕਹਿੰਦੇ ਜਿਵੇਂ ਮਤਲਬ ਵੀ ਇਹ ਸਾਫ਼ ਸਫਾਈਆ ਹੋਇਆ ਨਹੀਂ, ਉੱਦਾਂ ਦੀ ਓਰਿਜਨਲ ਹੀ ਹੈਗੀ, ਨਾਲ ਦੀ ਪੂਰੀ ਸੀਲਿੰਗ ਓਕੇ, ਕਿਸੇ ਪਾਸੋਂ ਕੋਈ ਇਹ ਨਹੀਂ ਗਾ ਕੋਈ ਕੱਟ ਫੱਟ ਆ, ਠੀਕ ਹੈ ਜੀ, ਇਹ ਵੀ ਪੂਰੀ ਵਧੀਆ ਹੈਗੀ, ਫਰੰਟ ਫੱਟੀ ਵਗੈਰਾ ਸਾਰਾ ਕੁਝ। ਜਦੋਂ ਆਪਾਂ ਕਹੀ ਤਾਂ ਆਲਮੋਸਟ ਸਾਰੀ ਓਰਿਜਨਲ ਤਾਂ ਓਕੇ। ਇੱਕ ਗੱਲ ਮੈਂ ਮੇਨ ਮੁੱਦੇ ਦੀ ਗੱਲਬਾਤ ਕਰਾਂ ਨਾ, ਜਿਵੇਂ ਠੀਕ ਹੈ ਜੀ, ਅੱਜ ਦੀ ਜਿਹੜੀ ਇਹ ਗੱਡੀ ਹੈ ਕੋਈ ਡੀਲਰ ਦੀ ਕਾਰ ਨਹੀਂ, ਘਰੇ ਖੜੀ ਕਾਰ ਹੈ, ਪਰਸਨਲੀ ਬਾਈ ਚਲਾ ਰਿਹਾ ਕਾਰ ਨੂੰ, ਠੀਕ ਹੈ ਜੀ, ਘਰੇ ਖੜੀ ਕਾਰ ਹੈਗੀ, ਲੁਧਿਆਣੇ ਸ਼ਹਿਰ 'ਚ ਕਾਰ ਖੜੀ ਹੈਗੀ ਇਹ, ਠੀਕ ਹੈ ਜੀ, ਲੁਧਿਆਣੇ ਸ਼ਹਿਰ 'ਚ ਕਾਰ ਖੜੀ ਹੈਗੀ, ਜੇ ਆਪਾਂ PB10 ਲੁਧਿਆਣੇ ਦਾ ਨੰਬਰ ਹੈ, ਠੀਕ ਹੈ, ਜਿਹੜਾ ਆਪਾਂ ਤੁਹਾਨੂੰ ਦਿਖਾਇਆ ਗਾ, ਅਤੇ ਪੂਰੇ ਸ਼ੋਕਰ ਵਗੈਰਾ, ਠੀਕ ਹੈ ਜੀ, ਪੂਰੇ ਮਜ਼ਬੂਤ ਨੇ। ਜਦੋਂ ਆਪਾਂ ਉਹ ਕਰ ਦਿਆਂਗੇ, ਕੋਈ ਇਹ ਨਹੀਂ ਹੈਗਾ ਵੀ ਵਾਰੀ ਵਾਰੀ ਗੱਡੀ ਦਾ ਬੋਨਟ ਵੀ ਖੁੱਲ੍ਹਿਆ ਹੈ, ਪੂਰੀ ਵਧੀਆ ਕਾਰ ਹੈਗੀ। ਅਤੇ ਉਸ ਤੋਂ ਬਾਅਦ ਗੱਲਬਾਤ ਕਰੀਏ ਫਰੰਟ ਸ਼ੀਸ਼ਾ, ਮੇਨ ਗੱਲ ਹੁੰਦੀ ਆ ਫਰੰਟ ਸ਼ੀਸ਼ੇ ਦੀ, ਇਹ ਵੀ ਹਾਲ ਤੱਕ ਨਾਲ ਦੀ ਆ ਗੱਡੀ ਦਾ। ਅਤੇ ਬਾਕੀ ਬਾਈ ਜੀ ਓਵਰਆਲ ਗੱਡੀ ਦਾ ਸਾਰਾ ਕੁਛ ਵਧੀਆ ਹੈਗਾ, ਮੈਨੂੰ ਨਹੀਂ ਲੱਗਦਾ ਕਿਸੇ ਪਾਸੋਂ ਕੁਛ ਕਰਾਉਣਾ ਪਵੇ। ਫੀਚਰ ਅਗਰ ਆਪਾਂ ਦੱਸਣ ਲੱਗ ਜਾਈਏ, ਫੀਚਰ ਦੇ ਉੱਪਰ ਲਗਭਗ 1.5 ਤੋਂ 2 ਘੰਟੇ ਫੀਚਰ ਦੇ ਲੱਗ ਜਾਣਗੇ, ਠੀਕ ਹੈ ਜੀ। ਕੀਲੈਸ ਐਂਟਰੀ ਹੈ ਗੱਡੀ ਦੇ ਵਿੱਚ, ਠੀਕ ਹੈ ਬਾਈ ਜੀ,
ਤੇ ਮੁੱਲ ਦੀ ਗੱਲਬਾਤ ਕਰੀਏ ਬਾਈ ਜੀ, ਮੁੱਲ ਕਾਰ ਦਾ ਹੈਗਾ 11.5 ਲੱਖ ਰੁਪਇਆ, 11.5 ਲੱਖ ਰੁਪਇਆ ਬਾਈ ਜੀ ਮੁੱਲ ਆ ਕਾਰ ਦਾ, ਠੀਕ ਹੈ ਜੀ। ਬਾਈ ਤੋਂ ਵੀ ਇੱਕ ਵਾਰ ਆਪਾਂ ਸਾਈਨ ਲੈ ਲਈ, 11.5 ਲੱਖ ਰੁਪਏ ਕਾਰ ਦਾ ਮੁੱਲ ਹੈ ਮੌਕੇ 'ਤੇ, ਠੀਕ ਹੈ ਜੀ। ਹੋ ਜੂਗਾ ਮਾਨ ਤਾਨ, ਐਵਰੇਜ ਵਧੀਆ, ਰੇਟ ਵਧੀਆ, ਠੀਕ ਹੈ ਜੀ, ਸਾਰਾ ਕੁਛ ਵਧੀਆ ਕਾਰ ਦਾ ਬਾਈ ਜੀ। ਕਿਸੇ ਨੂੰ ਵੀ ਕਾਰ ਚਾਹੀਦੀ ਹੈਗੀ, ਸਕਰੀਨ ਦੇ ਉੱਪਰ ਦਿੱਤੇ ਨੰਬਰ 'ਤੇ ਕਾਲ ਕਰਕੇ ਤੁਸੀਂ ਕਾਰ ਪਰਚੇਜ ਕਰ ਸਕਦੇ ਹੋ। ਲੁਧਿਆਣੇ ਸ਼ਹਿਰ 'ਚ ਕਾਰ ਖੜੀ ਹੈਗੀ ਗਿੱਲ ਰੋਡ ਦੇ ਉੱਪਰ, ਠੀਕ ਹੈ ਬਾਈ ਜੀ। ਮਿਲਾਂਗੇ ਨੈਕਸਟ ਵੀਡੀਓ 'ਚ ਨਵੀਂ ਕਾਰਾਂ ਦੇ ਨਾਲ, ਤਾਂ ਤੱਕ ਲਈ ਸਤਿ ਸ਼੍ਰੀ ਅਕਾਲ। ਜਿਹਨੂੰ ਘਰੇ ਖੜੀ ਕਾਰ ਚਾਹੀਦੀ ਹੈਗੀ, ਆਹ ਕਾਰ ਪਰਚੇਜ ਕਰ ਸਕਦੇ ਹੋ, ਪ੍ਰੀਮੀਅਮ ਕੁਆਲਿਟੀ ਦੀ।